हाँ जी वेलकम जी। आप सब का पंजाबी मीचे चैनल पर सब भीर भैन का बजुर्गों का बहुत बहुत स्वागत है जी। जिस तरह तुम्हें पता आप लेके एंड्रॉइड वास्ते खबर इस चैनल पर लेके हाजिर नवी खबर गल करेंगे जी। आप 19 अप्रैल की सो स्टार्ट करते हैं आप जी नवी अपडेट्स। तो सब तो पहले देखते हैं इटली के नवे केस, इस तो बाद चलते आप होर खास खबर वाल। छोटी जी रिक्वेस्ट है, जो तुम चैनल सबसक्राइब नहीं किया जरूर कर लो, नाल बैल आइकन जरूर दबाया करो, तो वीडियो लाइक शेयर जरूर कर दिया करो। गल करिए जी अज तंपोनी की। अज इटली में जोड़े काफ़ी घट टैसट किया गया है, अज 1,46,000 टैसट किया गया इटली के। अज नवे जोड़े केस है उन्होंने गिनती तकरीबन 8,864 केस आया नवा, तो 316 बंद जान गई है, तो 19,670 बंदा ठीक भी होया। जिसके नाल खुशी की खबर है भी अपने जोड़े केस है जी एक्टिव वो 5 लाख थले आ गए हैं, 4,93,000 जोड़े केस अपने इस वक्त जोड़े पहुँच गए हैं। जिसे वधिया खबर है भी 5 लाख तो अपने जोड़े केस है 5,70,000 तो मुड़ के अपने हुण जोड़े थले आए हैं इस वक्त। इस तो बाद गल करिए जी वैक्सीन बारे। 15.3 मिलियन लोगों की वैक्सीन जी एक डोज उन्होंने मिल चुकी है, तो 4.5 मिलियन लोगों की डबल जी डोज है वैक्सीन की वह लग चुकी है। इस तो बाद लुंबरदिया के अज 1,000 केस आया, कंपानिया के 1,300 केस, विनोतो 497, मिली रोमानिया 877, पेमोंते 687, लत्सो 950, पुलिया 584, तुस्काना 771, सिचिलिया 1,100 केस, जूलिया 52 केस, लीगूरिया 202 केस, मार्के 137, बोलसोनो 10 केस, अबरूसो 97, कलाबरिया 156, उमरिया 14, सरदेनिया 199, त्रेंटो 13 केस, से बाजिलिकाता 47, मुलिजा 7, वालदोस्ता 67 जिहड़े केस आ जी नवे आए हैं। इस तो बाद चलते हैं जी आप अगली अपडेट के वल। अगली जी खबर है जी अपनी हैगी जी एक नवी अपडेट है तुहाडे वास्ते लैके आए। ये जी खबर है जी किट नूं लैके है, जी किट हुंदी है जी किट कि किट हुंदी है, ये तंपूने जी तंपूने रैपिडो किट जी हुंदी है वह जी है वो बारे गल करन जा रहे हैं आप। जिदा कि तुहानूं पता है वीरो भी जिहड़ा तंपूने है तुसीं जिथे जाने हैं उत्थे टैस्ट जिहड़ा करदे है काफ़ी जगह दे विच, ते हुण इहदा एक जिहड़ी नवी चीज़ डिस्पोनीबल जिहड़ी हो चुकी वह यह है बई तुसीं जिहड़ी अपनी जिहड़ी इह किट है जिहड़ी है रैपिडो रैपिड किट कह सकदे हां आपां इहनूं, तो ये तुसीं खरीद सकते हैं मार्केटां दे विचों, क्योंकि मार्केटां विच जिहड़ी उपलब्ध हो चुकी है, तो ये जिहड़ा रेट है ज़्यादा नहीं है, 6 तो लैके 8 यूरो दे विच विच तुहानूं जिहड़ी ये किट जिहड़ी मिलती है दुकानां दे विच, तुसीं जाके लै सकते हैं किट है जिथे जिथे उन्होंने डिसाइड किया भी इत्थे असीं बेचनी है ये, तो तुसीं ये जिहड़ी किट आ तुसीं फार्मेसी दे विच भी जिहड़ी लै सकते हैं। इस किट का भी तुहानूं फायदा बहुत ज़्यादा होना, ये क्यों तुहानूं इन्ना ज़्यादा फायदा होना इहदा, तुसीं जेकर तुहानूं वीरो लगता भी तुहाडी सेहत ठीक नहीं हैगी तुसीं अपनी फार्मेसी विच जावो, तुसीं फार्मेसी दे विचों ही 5-7 रुपए की जिहड़ी किट आउंदी है तुसीं लै के अपना घर बह के आप टैसट कर सकते हैं कोविड का। जे अगर तुसीं स्कूल नूं जाना है स्कूल तो पहले जा किसी अपने दोस्तों नूं मिलन जाना है जां किसी होर अपने फैमिली मैंबर जिहड़े सियाने है उन्होंने मिलन जाना है तुसीं अपना टैसट जिहड़ा है रैपिड टैसट अपना घर जिहड़ा कर सकते हैं, तो टाइम भी बहुत इहनूं घट लगता है। तो पहला यह किट सिर्फ फार्मेसी विच सीगी, हुण जिहड़ी किट है मार्केटां विच भी जिहड़ियां आउण लग जाणी है, तो हौली हौली तुहानूं सारे पासे जिहड़ियां किट्स जिहड़ियां मिलण नूं देखण नूं मिल जाणियां है। तो जिहड़ा टैसट हुंदा आ वो तुहानूं करना आउंदा है भी जिहड़े नक्क दे विच इक स्टिक जिहड़ी हुंदी उहदे नाल टैसट जिहड़ा कीता जांदा है, तो जिहड़े अपने वीर नूं नहीं पता हैगा सो अपना वीर नक्क दे विच कोई चीज़ पाउण दी कोशिश ना करे, इदां यह सिर्फ उन्हां वास्ते जिन्हां नूं थोड़ा बहुता इहदे बारे नॉलेज हैगी है। तो बाकी जिहड़ी किट है वीरो ये जिहड़ी है पूरी अफीदाबीताबी दी नहीं हैगी, यानी कि पूरी तुसीं इहते विश्वास नहीं कर सकते 100%, क्योंकि किटां जिहड़ी उन्नियां वड्डियां नहीं लैवल दियां हुंदियां छोटे लैवल दियां हुंदियां, सो इस करके एक तुसीं आइडिया ला सकते हैं इस किट दे नाल। ते इस तों बाद गल करिए जी अगली अपडेट की। अज जिहड़े अपना सरादा जिहड़ा आउटो सरादा आ आ ऊनो जिहड़ा आ जिहड़ा कि इंचीज़ा तों तो वालदारनो के जोड़ा पेंदा रास्ता वेद काफ़ी लोगों ने मैनीफेस्ट किया आउटडोर सरदे रोक के सड़क रोकिया गई, तो इस तोरा तोरी वालों जीडिया सारिया जी ब्लॉक किया गया, तो लोगों ने मांग की है सरकार को भी साढ़िया चीज़ा हूँ खोल दतिया जा, काफ़ी चर जो सरादे जोड़े है जी ब्लॉक इतने इटली हूँ हो रहे हैं, तो काफ़ी पास जी लगातार प्रोटेस्ट जोड़े है चलते पे है। कल की खबर दसी कि कल मिलान के प्रोटेस्ट जोड़ा किया गया है, इस तो अलावा हर रोज़ जोड़े प्रोटेस्ट हूँ किसी ना किसी पास जोड़ा हो रहे हैं। तो इस तो बाद गल करिए जी अगली अपडेट की। अगली अपडेट जी हैगी है जी अमेरिका तो एक घटना वापरी है हाउस्टोन के टैक्सस के जो एक्सीडेंट होया, एक्सीडेंट जी कि होया एक्सीडेंट जोड़ा जी होया है एक जी कार है टेस्ला जी कि बिजली तो कारा इलैक्ट्रिक्स कार जी बनाती है टेस्ला जो एस मॉडल है वह एक्सीडेंट जोड़ा यह होया है। यह जी गड्डी सी जी ये दरखत के लगी है, दरखत के लगन के बाद इस गड्डी जी एकदम जी अग फड़ ली गड्डी ने, तो जिहड़े बंदे सीगे जी उन्होंने उतरन तक का टाइम नहीं मिलिया, तो गड्डी दे विच ही अग लग के उन्होंने जिहड़ी मौत हो गई।
ਅਤੇ ਟੈਸਲਾ ਵਿੱਚ ਉਹਨਾਂ ਜਿਹੜਾ ਆਟੋ ਪਾਇਲਟ ਜਿਹੜਾ ਮੋਡ ਹੁੰਦਾ ਹੈ ਜੀ, ਉਹਨਾਂ ਨੇ ਉਹ ਫਿਕਸ ਕੀਤਾ ਸੀਗਾ, ਯਾਨੀ ਕਿ ਡਰਾਈਵਰ ਦੀ ਸੀਟ 'ਤੇ ਕੋਈ ਨਹੀਂ ਸੀਗੀ, ਕੋਈ ਵੀ ਬੰਦਾ ਡਰਾਈਵਰ ਸੀਟ 'ਤੇ ਨਹੀਂ ਬੈਠਾ ਸੀਗਾ, ਆਟੋਮੈਟਿਕ ਗੱਡੀਆਂ ਸੀਗੀਆਂ, ਜਿਹੜੇ ਆਟੋ ਪਾਇਲਟ ਮੋਡ ਤੁਹਾਨੂੰ ਜਿਹੜੇ ਪਤਾ ਹੋਣਾ ਵੀ ਜਿਹੜਾ ਗੱਡੀਆਂ ਵਿੱਚ ਅੱਜ ਕੱਲ੍ਹ ਨਵਾਂ ਜਿਹੜਾ ਚੱਲਿਆ ਆ ਵੀ ਆਪਣੀ ਆਪ ਜਿਹੜੀ ਗੱਡੀ ਹੈ ਬਿਨਾਂ ਸਟੀਅਰਿੰਗ 'ਤੇ ਬੈਠੇ ਜਿਹੜੀ ਚੱਲਦੀਆਂ ਗੱਡੀਆਂ, ਅਤੇ ਗੱਡੀ ਇਹਨਾਂ ਨੇ ਹਾਈ ਸਪੀਡ 'ਤੇ ਜਿਹੜੀ ਜਾ ਰਹੀ ਸੀਗੀ, ਅਤੇ ਗੱਡੀ ਜਦੋਂ ਇੱਕ ਕਰਵ ਆਇਆ ਮੁਹਰੇ 'ਤੇ ਗੱਡੀ ਨੇ ਕਰਵ ਜਿਹੜਾ ਸਹੀ ਨਹੀਂ ਕੱਟਿਆ, ਜਿਹਦੇ ਕਰਕੇ ਗੱਡੀ ਸਿੱਧੀ ਜਿਹੜੀ ਦਰਖਤ ਸੀਗਾ ਜੀ ਉਹਦੇ ਵਿੱਚ ਜਾ ਕੇ ਲੱਗੀ ਹੈ। ਅਤੇ ਜਿੱਦਾਂ ਕਿ ਤੁਹਾਨੂੰ ਪਤਾ ਵੀ ਉਹਦੇ ਵਿੱਚ ਜਿਹੜੀ ਹੈ ਤਕਰੀਬਨ ਬੈਟਰੀਆਂ ਲੱਗੀਆਂ ਹੁੰਦੀਆਂ ਨਾ ਗੱਡੀਆਂ ਦੇ ਵਿੱਚ, ਅਤੇ ਬੈਟਰੀ ਜਿਹੜੀ ਹੈ ਕਾਫੀ ਵੱਡੀਆਂ ਬੈਟਰੀਆਂ ਹੁੰਦੀਆਂ ਆ, ਅਤੇ ਬੈਟਰੀ ਨੂੰ ਜਿਹੜੀ ਅੱਗ ਇੱਕਦਮ ਉਹਨੂੰ ਪਈ ਹੈ, ਉਹਦੇ ਨਾਲ ਅੱਗ ਇੰਨੀ ਸਪੀਡ ਦੇ ਨਾਲ ਪਈ ਹੈ ਜਿਹੜੇ ਬੰਦੇ ਸੀ ਉਹਨੂੰ ਬਾਹਰ ਨਿਕਲਣ ਤੱਕ ਦਾ ਮੌਕਾ ਨਹੀਂ ਮਿਲਿਆ ਗੱਡੀ ਦੇ ਵਿੱਚੋਂ। ਅਤੇ ਤਕਰੀਬਨ 1,20,000 ਲੀਟਰ ਜਿਹੜਾ ਆ ਜੀ ਪਾਣੀ ਦਾ ਇਹਨੂੰ ਲੀਟਰ ਪਾਣੀ ਲੱਗਾ ਇਹਨੂੰ ਅੱਗ ਨੂੰ ਬੁਝਾਉਣ ਵਾਸਤੇ, ਜਿਹੜੇ ਉੱਥੇ ਪੰਪੀਅਰ ਦੇ ਮੁੜ ਕੇ ਆਏ ਸੀ ਅੱਗ ਬੁਝਾਉਣ ਵਾਲੇ। ਅਤੇ ਇਸ ਤੋਂ ਬਾਅਦ ਜਿਹੜੀ ਇਹ ਲੋਕਾਂ ਦੇ ਮਨ 'ਚ ਜਿਹੜਾ ਇੱਕ ਡਰ ਪੈ ਗਿਆ ਵੀ ਆਟੋ ਪਾਇਲਟ ਜਿਹੜੀਆਂ ਗੱਡੀਆਂ ਆ ਇਹ ਗੱਡੀਆਂ ਠੀਕ ਨਹੀਂ ਹੈਗੀਆਂ, ਟੈਸਲਾ ਕੰਪਨੀ ਦਾ ਬਿਆਨ ਦੇ ਉੱਤੇ ਆਇਆ, ਉਹਨੇ ਕਿਹਾ ਵੀ ਜਿਹੜੇ ਆਟੋ ਪਾਇਲਟ ਜਿਹੜੀ ਗੱਡੀਆਂ ਆ ਇਹ ਠੀਕ ਹੈ ਗੱਡੀਆਂ, ਪਰ ਤੁਹਾਨੂੰ ਜਿਹੜੀ ਆ ਸੇਫਟੀ ਆਪਣੀ ਵਰਤਣੀ ਪੈਣੀ ਆ। ਆਟੋ ਪਾਇਲਟ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਆਪਣੀ ਸੀਟ ਛੱਡ ਕੇ ਦੂਜੀ ਸੀਟ ਦੇ ਨਾਲ ਬਹਿ ਜਾਓ, ਤੁਸੀਂ ਆਪਣੇ ਸਟੀਅਰਿੰਗ 'ਤੇ ਰੱਖਣਾ ਅਤੇ ਹੱਥ ਜਿਹੜੇ ਤੁਹਾਡੇ ਸਟੀਅਰਿੰਗ ਦੇ ਉੱਤੇ ਹੋਣੇ ਚਾਹੀਦੇ ਆ, ਤਾਂ ਕਿ ਤੁਸੀਂ ਜਿਹੜੇ ਕੋਈ ਵੀ ਪ੍ਰੋਬਲਮ ਪੈ ਜਾਵੇ ਅਤੇ ਉਸ ਵਕਤ ਆਪਣੀ ਗੱਡੀ ਦਾ ਕੰਟਰੋਲ ਜਿਹੜਾ ਉਹ ਮੈਨੂਅਲ ਤੌਰ 'ਤੇ ਸੰਭਾਲ ਸਕੋ। ਇਸ ਤੋਂ ਬਾਅਦ ਗੱਲ ਕਰੀ ਜਾਏ ਅਗਲੀ ਅਪਡੇਟ ਦੀ, ਅੱਜ ਇੱਕ ਹੋਰ ਘਟਨਾ ਵਾਪਰੀ ਆ ਵਿਚਿੰਸਾ ਦੇ ਵਿੱਚ, ਜਿਹੜੀ ਵਿਚਿੰਸਾ ਦੇ ਵਿੱਚ ਘਟਨਾ ਜਿਹੜੀ ਆਪਸ ਹਸਬੈਂਡ ਵਾਈਫ ਦੇ ਵਿੱਚ ਇਹ ਘਟਨਾ ਜਿਹੜੀ ਵਾਪਰੀ ਹੈ, ਆਪਸ ਬੇਸਿਕਲੀ ਉਹਦੀ ਇੱਕ ਛੋਟੀ ਜਿਹੀ ਲੜਾਈ ਜਿਹੜੀ ਉੱਥੋਂ ਸਾਰਾ ਕੰਮ ਸਟਾਰਟ ਹੋਇਆ। ਅਤੇ ਇੱਕ 51 ਸਾਲ ਦਾ ਬੰਦਾ ਸੀ ਜਿਹੜਾ ਕਿ ਮੂਰਾ ਤੋਰੇ ਸੀਗਾ, ਯਾਨੀ ਕਿ ਮਿਸਤਰੀ ਸੀਗਾ, ਅਤੇ ਉਹਨੇ ਆਪਣੇ ਘਰ ਵਾਲੀ ਜਿਹੜੀ ਸੀਗੀ ਤਕਰੀਬਨ 40 ਸਾਲ ਦੀ ਉਹਦੀ ਉਮਰ ਸੀਗੀ, ਅਤੇ ਉਹਦੀ ਜਿਹੜੀ ਆ ਥੋੜ੍ਹੀ ਮਾਰ ਕੇ ਉਹਦੀ ਜਾਨ ਲੈ ਲਈ। ਅਤੇ ਜਿਹੜੇ 2 ਬੱਚੇ ਵੀ ਸੀਗੇ, ਇੱਕ 13 ਸਾਲ ਦੀ ਉਮਰ ਸੀਗੀ ਬੱਚੇ ਦੀ, ਇੱਕ 9 ਸਾਲ ਦੀ ਉਮਰ ਸੀਗੀ। ਅਤੇ ਜਦੋਂ ਇਹ ਸਾਰੀ ਘਟਨਾ ਵਾਪਰੀ ਹੈ ਤਾਂ ਜਿਹੜੇ ਬੱਚੇ ਸੀਗੇ ਉਸ ਵਕਤ ਆਪਣੇ ਕਮਰੇ ਦੇ ਵਿੱਚ ਇਹਨਾਂ ਨੂੰ ਬੰਦ ਕਰ ਦਿੱਤਾ, ਅਤੇ ਜਦੋਂ ਉਹ ਬਾਹਰ ਨਿਕਲ, ਇੱਕ ਇਹਨਾਂ ਦੀ ਕਜ਼ਨ ਸੀਗੀ ਵੱਡੀ ਜਿਹੜੀ, ਤੋਂ ਤਕਰੀਬਨ 21 ਸਾਲ ਦੀ ਉਮਰ ਸੀਗੀ ਵਿੱਚ ਰਹਿ ਰਹੀ ਸੀਗੀ, ਉਹਦੇ ਆਉਂਦੇ ਆਉਂਦੇ ਤੋਂ ਪਹਿਲਾਂ ਜਿਹੜੇ ਹਸਬੈਂਡ ਸੀਗਾ ਘਰਵਾਲੀ ਦਾ, ਅਤੇ ਉਹਨੇ ਉਹਦੇ ਜਿਹੜੇ ਥੋੜ੍ਹੀ ਮਾਰ ਕੇ ਉਹਦੀ ਜਾਨ ਲੈ ਲਈ। ਉਸ ਤੋਂ ਬਾਅਦ ਫਿਰ ਜਦੋਂ ਪੁਲਿਸ ਘਰ ਆਈ ਹੈ ਅਤੇ ਬੰਦੇ ਨੇ ਆਪਣੇ ਆਪ ਪੁਲਿਸ ਨੂੰ ਫੋਨ ਕੀਤਾ, ਅਤੇ ਪੁਲਿਸ ਨੂੰ ਬੁਲਾ ਕੇ ਆਪਣੇ ਪੁਲਿਸ ਦੇ ਹੱਥੀਂ ਜਿਹੜੇ ਆਪਣੇ ਆਪ ਨੂੰ ਦੇ ਦਿੱਤਾ ਵੀ ਮੇਰੇ ਤੋਂ ਇਹ ਗਲਤੀ ਹੋਈ ਹੈ ਅਤੇ ਮੈਨੂੰ ਲੈ ਜਾਓ ਫੜ ਕੇ। ਅਤੇ ਜਿਹੜੇ ਹੁਣ ਬੱਚੇ ਆ ਜੀ, ਉਹਨਾਂ ਦੇ ਜਿਹੜੇ ਬੱਚੇ ਆ ਹੁਣ, ਜਿਹੜੇ ਪਿਓ ਨੂੰ ਤਾਂ ਜੇਲ੍ਹ ਹੋ ਜਾਣੀ ਆ ਅਤੇ ਮਾਂ ਨੂੰ ਮਾਰ ਦਿੱਤਾ ਆ, ਜਿਹੜੇ ਬੱਚੇ ਇਕੱਲੇ ਰਹਿ ਗਏ ਆ, ਬੱਚੇ ਹੁਣ ਜਿਹੜੇ ਆ ਰਿਸ਼ਤੇਦਾਰਾਂ ਨੂੰ ਜਿਹੜੇ ਆ ਸੰਭਾਲਣੇ ਪਏ ਆ, ਉਹਨਾਂ ਦੇ ਰਿਸ਼ਤੇਦਾਰ ਸੀ ਜਿਹੜੇ ਉਹਨਾਂ ਜਿਹੜੇ ਆ ਬੱਚੇ ਹੁਣ ਜਿਹੜੇ ਆ ਆਪਣੇ ਰਖੌਲੇ ਵਿੱਚ ਲਏ ਆ। ਇਸ ਤੋਂ ਬਾਅਦ ਗੱਲ ਕਰੀ ਜਾਏ ਅਗਲੀ ਅਪਡੇਟ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਜਿਹੜੇ ਆਈਸਬਰਗ ਜਿਹੜੇ ਹੁੰਦੇ ਆ ਇਹ ਦੁਨੀਆ ਵਾਸਤੇ ਕਿੰਨਾ ਜ਼ਿਆਦਾ ਜ਼ਰੂਰੀ ਜਿਹੜੇ ਆਈਸਬਰਗ ਹੁੰਦੇ। ਆਈਸਬਰਗ ਜਿਹੜੇ ਬੇਸਿਕਲੀ ਜਿਹੜੇ ਬਰਫ਼ ਦੇ ਆਪਾਂ ਕਹਿ ਸਕਦੇ ਹਾਂ, ਬਰਫ਼ ਦੀਆਂ ਚਟਾਨਾਂ ਇਹਨਾਂ ਨੂੰ ਕਹਿ ਸਕਦੇ ਹਾਂ, ਅਤੇ ਜਿਹੜੀਆਂ ਕਿ ਅੰਟਾਰਕਟਿਕ ਜਿਹੜਾ ਆ ਉਹ ਜਿਹੜੇ ਹਿੱਸੇ ਆ ਉਹਨਾਂ ਦੇ ਵਿੱਚ ਜਿਹੜੇ ਇਹ ਹੁੰਦੇ ਨੌਰਥ ਪੋਲ ਅਤੇ ਸਾਊਥ ਪੋਲ ਦੇ ਵਿੱਚ। ਅਤੇ ਇਹਦੇ ਵਿੱਚ ਜਿਹੜੀ ਵੀਰੋ ਜਿਹੜੀ ਬਰਫ਼ ਆ ਕਾਫੀ 1,000 ਟਨ ਜਿਹੜੀ ਬਰਫ਼ ਇਹਦੇ ਵਿੱਚ ਜਿਹੜੀ ਆ ਅੰਦਰ ਲੁਕੀ ਹੋਈ ਆ, ਅਤੇ ਕਾਫੀ ਵੱਡੀ ਪ੍ਰੋਬਲਮ ਜਿਹੜੀ ਆ ਬਣ ਚੁੱਕੀ ਆ ਸਾਇੰਸ ਵਾਸਤੇ, ਕਿਉਂਕਿ ਜਿਹੜੀ ਬਰਫ਼ ਆ ਟੈਂਪਰੇਚਰ ਦੇ ਵਧਣ ਦੇ ਕਰਕੇ ਲਗਾਤਾਰ ਜਿਹੜੀ ਆ ਪਿਘਲਣ ਲੱਗ ਗਈ ਹੈ। 2017 ਦੇ ਵਿੱਚ ਇੱਕ ਇਸ ਵਕਤ ਸਭ ਤੋਂ ਵੱਡਾ ਜਿਹੜਾ ਹੁਣ ਤੱਕ ਜਿਹੜਾ ਪਹਾੜ ਆਪਾਂ ਕਹਿ ਸਕਦੇ ਹਾਂ ਬਰਫ਼ ਦਾ ਜਿਹੜਾ ਆ ਉਹ ਜਿਹੜਾ ਐਂਟਾਰਕਟਿਕ ਜਿਹੜੀ ਪੂਰੀ ਉੱਥੇ ਦੀ ਜਿਹੜੀ ਉਹਨਾਂ ਦੀ ਜਗ੍ਹਾ ਸੀਗੀ ਉਹਦੇ ਨਾਲੋਂ ਵੱਖਰਾ ਹੋ ਗਿਆ, ਪਿਘਲ ਗਿਆ, ਜਾਣੀ ਕਿ ਉਹਦਾ ਨਾਮ ਸੀਗਾ A68 ਸੀਗਾ ਨਾਮ ਉਹਦਾ, ਅਤੇ 6,000 ਸਕੇਅਰ ਕਿਲੋਮੀਟਰ ਦਾ ਜਿਹੜਾ ਇਲਾਕਾ ਸੀਗਾ ਟੋਟਲ ਉਹਦੀ ਬਰਫ਼ ਦਾ, ਕਾਫੀ ਵੱਡਾ ਸੀਗਾ ਉਹ, ਅਤੇ ਕਾਫੀ ਟਨ ਉਹਦੇ ਵਿੱਚ ਜਿਹੜੀ ਬਰਫ਼ ਜਿਹੜੀ ਸੀਗੀ। ਜਿੱਦਾਂ ਕਿ ਵੀਰੋ ਤੁਹਾਨੂੰ ਪਤਾ ਵੀ ਜਿਹੜੀ ਬਰਫ਼ ਦੇ ਵਿੱਚ ਜਦੋਂ ਕੋਈ ਵੀ ਚੀਜ਼ ਆਪਾਂ ਰੱਖਦੇ ਹਾਂ, ਕੋਈ ਡੈੱਡ ਬੋਡੀ ਵੀ ਰੱਖਦੇ ਹਾਂ, ਤਾਂ ਬਰਫ਼ ਦੇ ਵਿੱਚ ਜਿਹੜੀ ਕੋਈ ਚੀਜ਼ ਹੈ ਖਰਾਬ ਨਹੀਂ ਹੁੰਦੀ ਹੈਗੀ। ਇਸੇ ਤਰ੍ਹਾਂ ਸਾਇੰਸ ਦੀ ਜਿਹੜੀ ਪ੍ਰੋਬਲਮ ਹੁਣ ਨਵੀਂ ਉਹ ਇਹ ਹੈ ਵੀ ਜਿਹੜੀ ਬਰਫ਼ ਜਿਹੜੀ ਲਗਾਤਾਰ ਪਿਘਲਣ ਲੱਗ ਗਈ ਹੈ, ਇਹਨਾਂ ਬਰਫ਼ ਦੇ ਵਿੱਚ ਅੰਦਰ ਜਿਹੜੀ ਸਾਇੰਸ ਨੂੰ ਕਾਫੀ ਐਸੇ ਬੈਕਟੀਰੀਆ ਜਿਹੜੇ ਆ ਮਿਲਣ ਡਏ ਆ, ਅਤੇ ਕਾਫੀ ਨਵੇਂ ਜਿਹੜੇ ਵਾਇਰਸ ਜਿਹੜੇ ਆ ਉਹ ਜਿਹੜੇ ਇਹਦੇ ਵਿੱਚ ਜਿਹੜੇ ਆ ਹੈਗੇ ਆ, ਸਾਇੰਸ ਨੂੰ ਜਿਹੜਾ ਪਤਾ ਲੱਗਿਆ, ਅਤੇ ਕਾਫੀ ਐਸੇ ਵਾਇਰਸ ਵੀ ਜਿਹੜੇ ਸਾਇੰਸ ਨੂੰ ਹਾਲੇ ਤੱਕ ਪਤਾ ਨਹੀਂ ਹੈਗੇ, ਪਰ ਉਹ ਵਿੱਚ ਜਿਹੜੇ ਹੈਗੇ ਆ ਸਦੀਆਂ ਤੋਂ ਜਿਹੜੇ ਅੰਦਰ ਉਹ ਜੀਂਦਾ ਆ, ਕਿਉਂਕਿ ਬਰਫ਼ ਜਿਹੜੀ ਆ ਪ੍ਰੋਟੈਕਸ਼ਨ ਦਾ ਕੰਮ ਕਰਦੀ ਹੈ, ਚੀਜ਼ ਖਰਾਬ ਨਹੀਂ ਹੁੰਦੀ। ਅਤੇ ਜਿੱਦਾਂ ਜਿੱਦਾਂ ਵੀਰੋ ਜਿਹੜੇ ਆਈਸਬਰਗ ਆ ਪਾਣੀ ਦੇ ਵਿੱਚ ਜਿਹੜੇ ਆ ਪਿਘਲਣ ਲੱਗ ਗਏ ਆ, ਜਿਸ ਹਿਸਾਬ ਦੇ ਨਾਲ ਆਪਣਾ ਟੈਂਪਰੇਚਰ ਵੱਧਦਾ ਜਾ ਰਿਹਾ, ਇਸ ਹਿਸਾਬ ਦੇ ਨਾਲ ਜਦੋਂ ਇਹ ਆਈਸਬਰਗ ਜਦੋਂ ਸਮੁੰਦਰ ਦੇ ਵਿੱਚ ਪਾਣੀ ਦੇ ਵਿੱਚ ਆ ਕੇ ਮਿਲਣੇ ਆ, ਪਾਣੀ ਇਹਨਾਂ ਦਾ ਬਣਨਾ ਹੈ, ਉਸ ਵਕਤ ਜਿਹੜੇ ਵਾਇਰਸ ਆ ਉਹ ਏਅਰ ਰਿਲੀਜ਼ ਹੋ ਜਾਣੇ ਆ ਬਰਫ਼ ਦੇ ਵਿੱਚੋਂ, ਜਿਹੜੇ ਨਵੇਂ ਵਾਇਰਸ ਦੇ ਬੈਕਟੀਰੀਆ ਜਿਹੜੇ ਉਹ ਸਮੁੰਦਰ ਦੇ ਪਾਣੀ ਦੇ ਵਿੱਚ ਪਾਣੀ ਰਾਹੀਂ ਜਾਨਵਰਾਂ ਦੇ ਵਿੱਚ ਜਿਹੜੇ ਆ ਜਾਣੇ ਆ, ਜਿਹੜੀ ਮੱਛੀਆਂ ਸ਼ਿਕਾਰ ਬੰਦਾ ਕਰਦਾ ਹੈ ਜਦੋਂ ਇਹ ਪੋਰਟ 'ਤੇ ਆਉਣੀਆਂ ਆ ਮੱਛੀਆਂ ਸਾਰੀਆਂ, ਇਹਨਾਂ ਵਿੱਚ ਜਿਹੜੇ ਵਾਇਰਸ ਨਵੇਂ ਜਿਹੜੇ ਆ ਸਕਦੇ ਆ, ਉਸ ਤੋਂ ਬਾਅਦ ਜਦੋਂ ਬੰਦੇ ਨੇ ਈਟ ਕਰਨਾ ਇਹਨੂੰ ਉਸ ਵਕਤ ਨਵੇਂ ਵਾਇਰਸ ਜਿਹੜੇ ਆ ਬੰਦੇ ਦੇ ਸਰੀਰ ਦੇ ਵਿੱਚ ਆ ਸਕਦੇ ਆ, ਅਤੇ ਕਾਫੀ ਖਤਰਨਾਕ ਟਾਈਪ ਦੇ ਵਾਇਰਸ ਜਿਹੜੇ ਆ ਇਹਨਾਂ ਦੇ ਅੰਦਰ ਜਿਹੜੇ ਆ ਹਾਲੇ ਹੈਗੇ ਆ, ਜਿਹਨਾਂ ਬਾਰੇ ਹਾਲੇ ਆਪਾਂ ਨੂੰ ਕੋਈ ਵੀ ਆਈਡੀਆ ਹੈ ਨਹੀਂਗਾ।
ਕਿਉਂਕਿ ਵੀਰ ਜਿਹੜੇ ਵਾਇਰਸ ਹੁੰਦੇ ਆ ਵਾਇਰਸ ਮਰਦੇ ਨਹੀਂ ਹੈਗੇ, ਵਾਇਰਸ ਜਿਹੜੇ ਆ ਇਹ ਮਰੇ ਇੱਕ ਹਿਸਾਬ ਦੇ ਮਰੇ ਰਹਿੰਦੇ ਆ ਪੂਰਾ ਪੂਰਾ ਕਾਫੀ ਸਦੀਆਂ ਇੱਦਾਂ ਰਹਿ ਸਕਦੇ ਇਹ, ਪਰ ਜਦੋਂ ਵੀ ਇਹਨਾਂ ਨੂੰ ਕੋਈ ਬੰਦਾ ਦਾ ਕੰਟੈਕਟ ਹੋਣਾ ਜਾਂ ਬੰਦੇ ਦੇ ਅੰਦਰ ਜਦੋਂ ਸਰੀਰ ਦੇ ਵਿੱਚ ਜਾਣਾ ਇਹਨੇ ਉਸੇ ਵਕਤ ਦੁਬਾਰਾ ਇਹਨਾਂ ਨੇ ਐਕਟਿਵ ਹੋ ਜਾਣਾ, ਸੋ ਇਹ ਜਿਹੜੀ ਕਾਫੀ ਮਾੜੀ ਗੱਲ ਹੈ ਇਹਨਾਂ ਦੀ। ਅਤੇ ਇਸ ਤੋਂ ਬਾਅਦ ਗੱਲ ਕਰੀਏ ਜੀ ਹੁਣ ਆਪਾਂ ਅਗਲੀ ਅਪਡੇਟ ਦੀ, ਨਿਊਜ਼ੀਲੈਂਡ ਦੇ ਵਿੱਚ ਇੱਕ ਨਵਾਂ ਉਹਨਾਂ ਦਾ ਪ੍ਰੋਜੈਕਟ ਉਹ ਤਿਆਰ ਕਰਦੇ ਪਏ ਆ ਜਿਹਦੇ ਵਿੱਚ ਜਿਨ੍ਹਾਂ ਦਾ ਜਨਮ ਜਿਹੜਾ ਜੀ 2004 ਤੋਂ ਬਾਅਦ ਦਾ ਹੋਇਆ ਆ ਉਹਨਾਂ ਨੂੰ ਉਹ ਉਹਨਾਂ 'ਤੇ ਜਿਹੜੀ ਆ ਸਿਗਰਟ ਪੀਣ ਤੋਂ ਜਿਹੜੇ ਰੋਕ ਜਿਹੜੀ ਆ ਲਗਾਉਣ ਲੱਗੇ ਆ, ਤਾਂ ਕਿ ਜਿਹੜੇ ਗਾਂਹ ਦੇ ਨਿਆਣੇ ਜਿਹੜੇ ਉਹ ਸਿਗਰਟ ਵਗੈਰਾ ਨਾ ਹੋਣ, ਕਿਉਂਕਿ ਉਹ ਸਮੋਕ ਫਰੀ ਜਿਹੜੀ ਦੇਸ਼ ਕਰਨਾ ਚਾਹੁੰਦੇ ਆਪਣਾ, ਵੀ ਸਿਗਰਟ ਜਿਹੜੀ ਹੈ ਇਹ ਵੀ ਜਿਹੜੇ ਕਾਫੀ ਮਾੜੀ ਹੈ ਇਨਵਾਇਰਮੈਂਟ ਵਾਸਤੇ। ਅਤੇ ਇਸ ਤੋਂ ਬਾਅਦ ਗੱਲ ਕਰੀ ਵੀਰੋ ਅਗਲੀ ਅਪਡੇਟ ਦੀ, ਜਿਹੜਾ ਮੌਸਮ ਆਪਣਾ ਚੱਲਦਾ ਪਿਆ ਆ ਪ੍ਰੀਮਾ ਵੇਰਾ ਦਾ, ਇਹ ਬੇਸਿਕਲੀ ਇਸ ਵਕਤ ਗਰਮੀ ਹੋਣੀ ਚਾਹੀਦੀ ਆ, ਪਰ ਗਰਮੀ ਜਿਹੜੀ ਇਸ ਵਕਤ ਜਿਹੜੀ ਹੈ ਪੂਰੀ ਇਟਲੀ ਵਿੱਚ ਜਿਹੜੀ ਆ ਪੈ ਨਹੀਂ ਰਹੀ ਹੈਗੀ, ਮੌਸਮ ਠੰਡਾ ਆ ਹਾਲੇ ਵੀ ਚੱਲਦਾ ਪਿਆ ਜਦ ਕਿ ਗਰਮ ਹੋਣਾ ਚਾਹੀਦਾ ਆ, ਅਤੇ ਜਿਹੜੀ ਲਗਾਤਾਰ ਜਿਹੜਾ ਟੈਂਪਰੇਚਰ ਹੈ ਹਾਈ ਅਪ ਡਾਊਨ ਜਿਹੜਾ ਆ ਜਾ ਰਿਹਾ ਆ। ਰੋਮਾ ਦੇ ਵਿੱਚ ਅੱਜ ਜਿਹੜੇ ਆ ਗਰੰਦੀਨੇ ਪਏ ਆ, ਜਿਹੜੇ ਕਿ ਬਰਫ਼ ਦੇ ਛੋਟੇ ਛੋਟੇ ਟੁਕੜੇ ਜਿਹੜੇ ਆ ਪਏ ਆ, ਅਤੇ ਸਾਧੇ ਜਿਹੜਾ ਐਨ ਚਿੱਟੇ ਹੋਏ ਸੀਗੇ ਰੋਮਾ ਦੇ ਵਿੱਚ। ਅਤੇ ਇਸ ਤੋਂ ਇਲਾਵਾ ਹੋਰ ਕਈ ਪਾਸੇ ਜਿਹੜਾ ਜਿਹੜਾ ਮੌਸਮ ਆ ਇੱਦਾਂ ਖਰਾਬ ਰਿਹਾ ਆ, ਅਤੇ ਇਹ ਜਿਹੜੀ ਮੌਸਮ ਸਾਰੀ ਉਹਦੇ ਕਰਕੇ ਚੇਂਜਿੰਗ ਕਰਕੇ ਸਾਰਾ ਕੁਛ ਜਿਹੜਾ ਇਹ ਹੋ ਰਿਹਾ ਵੀ ਬਰਫ਼ ਜਿਹੜੀ ਰੋਮਾ ਦੇ ਵਿੱਚ ਅਪ੍ਰੈਲ ਦੇ ਵਿੱਚ ਵੀ ਪੈ ਰਹੀ ਆ। ਇਸ ਤੋਂ ਬਾਅਦ ਗੱਲ ਕਰੀਏ ਜੀ ਅਗਲੀ ਅਪਡੇਟ ਦੀ, ਰੋਬਰਟੋ ਸਪੀਰਾਂਸਾ ਜਿਹੜੇ ਆ ਇਹਨਾਂ ਦਾ ਅੱਜ ਨਵਾਂ ਬਿਆਨ ਆਇਆ ਆ, ਇਹਨਾਂ ਨੇ ਕਿਹਾ ਆ ਜੀ ਅਸੀਂ ਜਿਹੜੇ ਆਪਣੇ ਤਕਰੀਬਨ ਇਟਲੀ ਦੇ ਜਿਹੜੇ ਹਾਲਾਤ ਆ ਕਾਫੀ ਅੱਗੇ ਇਹਨਾਂ ਨੂੰ ਠੀਕ ਹੋ ਚੁੱਕੇ ਆ, ਪਰ ਜਿਹੜੇ ਆਉਣ ਵਾਲੇ ਹਫ਼ਤੇ ਆਪਣੇ ਵਾਸਤੇ ਕਾਫੀ ਇਹ ਮੁਸ਼ਕਲ ਆ, ਕਿਉਂਕਿ 26 ਤਰੀਕ ਨੂੰ ਜਿੱਦਾਂ ਕਿ ਮਾਰੀਓ ਸਰਕਾਰ ਨੇ ਕਿਹਾ ਆ ਬੇਸੀ ਸਕੂਲ ਜਿਹੜੇ 100% ਕਰ ਦੇਣੇ ਆ, ਅਤੇ ਉਹਨੇ ਕਿਹਾ ਵੀ ਜਿਹੜੇ ਸਕੂਲ 100% ਕਰਨ ਦੇ ਨਾਲ ਜਿਹੜੇ ਕੇਸ ਆ ਦੁਬਾਰਾ ਆਪਣੇ ਵੱਧ ਜਾਣੇ ਆ, ਅਤੇ ਇਹਦੇ ਕਰਕੇ ਉਹਨੇ ਕਿਹਾ ਵੀ ਆਉਣ ਵਾਲੇ ਹਫ਼ਤੇ ਜਿਹੜੇ ਆਪਣੇ ਕਾਫੀ ਖਤਰਨਾਕ ਸਾਬਤ ਹੋ ਸਕਦੇ ਆ, ਸੋ ਇਸ ਕਰਕੇ ਉਹਨੂੰ ਸਾਰਿਆਂ ਨੂੰ ਸਲਾਹ ਦਿੱਤੀ ਹੈ ਵੀ ਤੁਸੀਂ ਜਿਹੜੀ ਆਪਣੇ ਆਪ ਜਿਹੜਾ ਆਪਣਾ ਕੰਟਰੋਲ ਜਿਹੜਾ ਆ ਬਾਹਰ ਆਪਣਾ ਪੂਰਾ ਰੱਖੋ, ਅਤੇ ਬਿਨਾਂ ਗੱਲ ਤੋਂ ਜਿਹੜੇ ਆ ਬਹੁਤਾ ਬਾਹਰ ਜਿਹੜਾ ਨਾ ਜਾਵੋ, ਅਤੇ ਆਪਣੇ ਮਾਸਕ ਜਿਹੜੇ ਆ ਨਾ ਉਤਾਰੋ। ਅਤੇ ਮੈਨੂੰ ਕੱਲ੍ਹ ਕਿਸੇ ਵੀਰ ਦਾ ਕਮੈਂਟ ਆਇਆ ਸੀ, ਆਪਣੇ ਵੀਰ ਮੈਨੂੰ ਕਹਿ ਰਹੇ ਸੀ ਭਾਜੀ ਤੁਸੀਂ ਜਾਣ ਕੇ ਕਹਿੰਦੇ ਆ ਵੀ ਇਟਲੀ ਵਿੱਚ ਜਿਹੜੀ ਚੀਜ਼ਾਂ ਬੰਦ ਰਹਿਣ ਵੀ ਤੁਸੀਂ ਲੋਕਾਂ ਨੂੰ ਡਰਾ ਰਹੇ ਹਾਂ, ਸੋ ਵੀਰੋ ਅਸੀਂ ਖੁਦ ਇਟਲੀ ਵਿੱਚ ਰਹਿੰਦੇ ਹਾਂ, ਸਾਨੂੰ ਅਸੀਂ ਲੋਕਾਂ ਨੂੰ ਕਿਉਂ ਡਰਾਉਣਾ। ਸੋ ਮੈਂ ਤਾਂ ਵੀਰੋ ਅੱਗੇ ਵੀ ਕਹਿੰਦਾ ਹੁੰਦਾ ਵੀ ਜਿਹੜੀਆਂ ਖਬਰਾਂ ਹੁੰਦੀਆਂ ਤੁਸੀਂ ਉਹਨੂੰ ਪੂਰਾ ਸੁਣਿਆ ਕਰੋ, ਕਿਉਂਕਿ ਮੈਂ ਕਦੀ ਇੱਥੇ ਖਬਰ ਐਸੀ ਦਿੱਤੀ ਨਹੀਂ ਹੈਗੀ ਵੀ ਕੋਈ ਡਰਾਉਣ ਵਾਲੀ ਗੱਲ ਹੋਵੇ, ਆਪਾਂ ਸਦਾ ਹੀ ਹੌਸਲਾ ਦੇਈਦਾ ਆਪਣੇ ਵੀਰਾਂ ਨੂੰ ਵੀ ਜਿਹੜੀ ਬਿਮਾਰੀ ਹੈ ਖਤਮ ਹੋ ਜਾਣੀ ਜਲਦੀ, ਅਤੇ 1 ਸਾਲ ਤੋਂ ਬਾਅਦ ਸਾਨੂੰ ਟਾਈਮ ਹੋ ਗਿਆ ਦਿੰਦੇ ਨੂੰ, ਸੋ ਇਸ ਤਰ੍ਹਾਂ ਦੀ ਖਬਰ ਜਿਹੜੀ ਕੋਈ ਦਿੱਤੀ ਡਰਾਵਣੀ ਨਹੀਂ ਦਿੱਤੀ ਹੈਗੀ, ਬਾਕੀ ਆਪਾਂ ਤੁਹਾਨੂੰ ਉਹੀ ਖਬਰ ਦੇਈਦੀ ਵੀਰੋ ਜੋ ਪਿੱਛੋਂ ਆਉਂਦੀਆਂ, ਸੋ ਇਸ ਕਰਕੇ ਅਸੀਂ ਆਪਣੇ ਵੱਲੋਂ ਖਬਰਾਂ ਜਿਹੜੀਆਂ ਨਹੀਂ ਦੇਈਦੀਆਂ ਹੈਗੀਆਂ ਬਣਾ ਕੇ। ਅਤੇ ਖੈਰ ਇਸ ਤੋਂ ਬਾਅਦ ਗੱਲ ਕਰੀਏ ਅਗਲੀ ਅਪਡੇਟ ਦੀ, ਆਪਣੇ UK ਦੇ ਵਿੱਚ ਨਵੀਂ ਇੱਕ ਜਿਹੜੀ ਉੱਥੇ ਦੀ ਜਿਹੜੀ ਸਾਇੰਟਿਸਟ ਹੈ ਖੋਜ ਕਰਦੇ ਪਏ ਆ, ਜਿਹਨਾਂ ਬੱਚਿਆਂ ਦੀ ਉਮਰ ਜਿਹੜੀ ਹੈ ਜੀ 18 ਸਾਲ ਤੋਂ ਲੈ ਕੇ 30 ਸਾਲ ਤੱਕ, ਜਿਹੜੇ ਨੌਜਵਾਨ ਦੀ ਉਮਰ 18 ਸਾਲ ਤੋਂ ਲੈ ਕੇ 30 ਸਾਲ ਤੱਕ ਹੈ, ਉਹਨਾਂ ਦੇ ਵਿੱਚ ਜਿਹੜੇ ਉਹ ਬੰਦੇ ਲੱਭ ਰਹੇ ਐਸੇ ਜਿਹੜੇ ਕਿ ਇਸ ਕਰੋਨਾ ਵਾਇਰਸ ਤੋਂ ਜਿਹੜੇ ਆ ਠੀਕ ਹੋ ਚੁੱਕੇ ਆ, ਅਤੇ ਉਹਨਾਂ ਨੂੰ ਦੁਬਾਰਾ ਇਨਫੈਕਟ ਕਰਨ ਦੀ ਕੋਸ਼ਿਸ਼ ਕੀਤੀ ਕਰ ਰਹੇ ਇਸ ਉੱਥੇ ਜਿਹੜੇ ਸਾਇੰਟਿਸਟ ਆ, ਉਹਦੇ ਇਨਫੈਕਟ ਕਿਉਂ ਕਰ ਰਹੇ ਦੁਬਾਰਾ ਇਹਨਾਂ ਬੰਦਿਆਂ ਨੂੰ, ਇਸ ਕਰਕੇ ਕਿਉਂਕਿ ਦੇਖਣਾ ਚਾਹੁੰਦੀ ਆ ਜਿਹੜੀ ਇਮਿਊਨਿਟੀ ਜਿਹੜੀ ਹੈ ਕਿੰਨਾ ਟਾਈਮ ਜਿਹੜੀ ਹੈ ਕੰਮ ਕਰਦੀ ਹੈ। ਇਸ ਤੋਂ ਬਾਅਦ ਵੀਰੋ ਗੱਲ ਕਰੀ ਅਗਲੀ ਅਪਡੇਟ ਦੀ, CTS ਵੱਲੋਂ ਨਵਾਂ ਬਿਆਨ ਆਇਆ, ਉਹਨਾਂ ਨੇ ਕਿਹਾ ਵੀ ਅਸੀਂ ਮਈ ਤੱਕ ਜਿੰਨੇ ਵੀ ਜਿਹੜੇ 60 ਸਾਲ ਤੋਂ ਉਮਰ ਜਿਹੜੀ ਉੱਤੇ ਹੈਗੀ ਆ ਉਹਨਾਂ ਨੂੰ ਪਹਿਲੀ ਡੋਜ਼ ਜਿਹੜੀ ਅਸੀਂ ਜਿਹੜੀ ਹੈ ਦੇ ਦੇਣੀ ਆ। ਅਤੇ ਇਸ ਤੋਂ ਬਾਅਦ ਗੱਲ ਕਰੀਏ USA ਦੀ, USA ਦੇ ਵਿੱਚ ਜਿਹਨਾਂ ਦੀ ਉਮਰ 16 ਸਾਲ ਆ ਅਤੇ 16 ਸਾਲ ਤੋਂ ਜਿਹੜੀ ਉੱਤੇ ਆ ਉਹਨਾਂ ਜਿਹੜੇ ਬੱਚੇ ਆ ਜੀ ਆਪਣੇ ਹੁਣ ਪ੍ਰਿਨੋਤਸਨ ਜਿਹੜੀ ਉਸ ਜਿਹੜੀ ਸ਼ੁਰੂ ਕਰ ਦਿੱਤੀ ਹੈ ਬੁਕਿੰਗ ਉਹਨਾਂ ਵਾਸਤੇ ਵੈਕਸੀਨ ਦੀ। ਅਤੇ ਇਸ ਤੋਂ ਅੱਗੇ ਗੱਲ ਕਰੀਏ ਸਨਮਰੀਨੋ ਦੀ, ਸਨਮਰੀਨੋ ਸ਼ਾਇਦ ਜਿਹੜਾ ਛੋਟਾ ਜਿਹਾ ਰਿਪਬਲਿਕ ਦੀ ਸਨਮਰੀਨੋ ਜਿਹੜਾ ਇਟਲੀ ਦੇ ਵਿੱਚ ਹੈ, ਪਿਛਲੇ 24 ਘੰਟਿਆਂ ਦੇ ਵਿੱਚ ਕੋਈ ਵੀ ਨਵਾਂ ਜਿਹੜਾ ਕੇਸ ਨਹੀਂ ਆਇਆ ਅਤੇ ਸਿਰਫ 1 ਬੰਦੇ ਦੀ ਜਾਨ ਗਈ ਹੈ ਜਿਹੜੀ ਕਿ ਚੰਗੀ ਖਬਰ ਹੈ। ਅਤੇ ਇਸ ਤੋਂ ਇਲਾਵਾ ਪੂਰੀ ਇਟਲੀ ਵਿੱਚ 358 ਡਾਕਟਰਾਂ ਜਿਹੜੀ ਹੈ ਜੀ ਜਾਨ ਜਾ ਚੁੱਕੀ ਆ ਹੁਣ ਤੱਕ ਜ਼ਿਆਦਾ ਹੈ ਜਿਹੜੀ ਬਿਮਾਰੀ ਜਿਹੜੀ ਹੈ ਸਟਾਰਟ ਹੋਈ ਆ। ਅਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਆਪਾਂ ਇਟਲੀ ਦੀ, ਅਕਤੂਬਰ ਤੋਂ ਬਾਅਦ ਜਿਹੜੇ ਹੈ ਜੀ ਜਿਹੜੇ ਛੋਟੇ ਬੱਚੇ ਜਿਹੜੇ ਮੀਨੋਰ ਨੇ ਜਿਹੜੀ 18 ਸਾਲ ਤੋਂ ਘੱਟ ਆ ਉਹਨਾਂ ਦੇ ਵੈਕਸੀਨ ਲੱਗਣੀ ਜਿਹੜੀ ਹੈ ਸਟਾਰਟ ਇਟਲੀ ਵਿੱਚ ਵੀ ਜਿਹੜੇ ਉਹਨਾਂ ਨੇ ਕਰ ਦੇਣੇ ਆ। ਅਤੇ ਇਸ ਤੋਂ ਇਲਾਵਾ ਗੱਲ ਕਰੀ ਅਗਲੀ ਅਪਡੇਟ ਦੀ, ਗੱਲ ਕਰੀ ਇੰਡੀਆ ਦੀ, ਇੰਡੀਆ ਆਪਣੀ ਜਿਹੜੀ ਕੰਟਰੀ ਦੇ ਵਿੱਚ ਜਿਹੜੇ ਕੇਸ ਲਗਾਤਾਰ ਜਿਹੜੇ ਵੱਧਦੇ ਜਾ ਰਹੇ ਆ ਅਤੇ ਨਵਾਂ ਰਿਕਾਰਡ ਕਾਇਮ ਕੀਤਾ ਆਪਣੇ ਇੰਡੀਆ ਦੇ ਵਿੱਚ ਕੇਸਿਸ ਨੇ। 24 ਆਵਰ ਦੇ ਵਿੱਚ 273,000 ਜਿਹੜਾ ਕੇਸ ਆ ਜੀ ਨਵਾਂ ਆਇਆ ਅਤੇ 1619 ਬੰਦਿਆਂ ਦੀ ਜਿਹੜੀ ਹੈ ਜਾਨ ਗਈ ਹੈ। ਅਤੇ ਆਪਣੀ ਦਿੱਲੀ ਦੇ ਵਿੱਚ ਜਿਹੜਾ ਲੋਕਡਾਊਨ ਜਿਹੜਾ ਜੀ ਦੁਬਾਰਾ ਉਹਨੇ ਲਾ ਦਿੱਤਾ ਹੈ, ਅੱਜ ਤੋਂ ਜਿਹੜਾ ਲੋਕਡਾਊਨ ਜਿਹੜਾ ਹੈ ਸਟਾਰਟ ਹੋ ਗਿਆ ਆ। ਅਤੇ ਜਿਹਦੇ ਕਰਕੇ ਜਿਹੜੇ ਕਿ ਇੰਗਲੈਂਡ ਦੇ ਜਿਹੜੇ ਬੋਰਿਸ ਜੌਨਸਨ ਸੀਗਾ ਉਹਨਾਂ ਦਾ ਟੂਰ ਸੀਗਾ ਅਗਲੇ ਹਫ਼ਤੇ ਇੰਡੀਆ ਵਿੱਚ ਉਹਨਾਂ ਨੇ ਜਾਣਾ ਸੀਗਾ ਅਤੇ ਉੱਥੇ ਆਪਣੇ ਜਿਹੜਾ ਦੌਰਾ ਕਰਨ ਜਾਣਾ ਸੀਗਾ ਇੰਡੀਆ ਦਾ, ਜਿਹੜਾ ਕਿ ਕੈਂਸਲ ਉਹਨਾਂ ਦਾ ਹੋ ਚੁੱਕਾ ਕਿਉਂਕਿ ਲੋਕਡਾਊਨ ਲੱਗਣ ਦੇ ਕਾਰਨ ਦਿੱਲੀ ਵਿੱਚ ਜਿਹੜਾ ਸਾਰਾ ਕੁਛ ਜਿਹੜਾ ਰੋਕ ਦਿੱਤਾ ਗਿਆ ਹੈ, ਉਹਦੇ ਕਰਕੇ ਜਿਹੜਾ ਇਹਨਾਂ ਦੀ ਜਿਹੜੀ ਫਲਾਈਟ ਜਿਹੜੀ ਅਗਲੇ ਹਫ਼ਤੇ ਦੀ ਸੀਗੀ ਬੋਰਿਸ ਜੌਨਸਨ ਦੀ ਜਿਹੜੀ ਹੈ ਕੈਂਸਲ ਹੋ ਗਈ ਆ। ਅਤੇ ਤੁਹਾਨੂੰ ਵੀਰੋ ਇੱਕ ਹੋਰ ਅਪਡੇਟ ਦਈਏ ਜਿਹਦੇ ਵਿੱਚ
ਜਿਹੜੀਆਂ ਗਰਮੀ ਦੀਆਂ ਛੁੱਟੀਆਂ ਇਸ ਵਾਰ ਉਹ ਜਿਹੜੀਆਂ ਰਿਸਕ ਦੇ ਵਿੱਚ ਹੈ, ਕਿਉਂਕਿ ਹੋ ਸਕਦਾ ਵੀ ਸਾਨੂੰ ਮੁੜ ਕੇ ਲੋਕਡਾਊਨ ਜਿਹੜੇ ਦੁਬਾਰਾ ਲਗਾਉਣੇ ਪੈਣ ਜੇ ਹੁਣ ਇਹਨਾਂ ਨੇ ਖੋਲ੍ਹਣਾ ਸਾਰਾ ਕੁਛ। ਅਤੇ ਇਸ ਤੋਂ ਇਲਾਵਾ ਹੋਰ ਜਿਹੜੇ ਕਈ ਵਾਇਰੋਲੋਜਿਸਟ ਆ